अस्सलाम वालेकुम। ਅੱਜ ਦਾ ਮਾਡਲ ਹੈ ਹਵਾਵੇ Y6 2018 ਰਿੰਗਰ ਪ੍ਰੋਬਲਮ ਹੈ। ਸਭ ਤੋਂ ਪਹਿਲੇ ਮੋਬਾਈਲ ਖੋਲ ਕੇ ਤੇ ਉਹਦਾ ਰਿੰਗਰ ਚੈੱਕ ਕਰੋ। ਰਿੰਗਰ 'ਚ ਤੇ ਅਗਰ ਆ ਰਿਹਾ ਹੈ ਕਰੰਟ, ਅਗਰ ਫੇਸ ਦੇ ਰਿਹਾ ਠੀਕ ਹੈ, ਫਿਰ ਤੁਹਾਡੇ ਸਟ੍ਰਿਪ 'ਚ ਜਾਂ ਫਲੈਕਸ 'ਚ ਇਹਦੇ ਵਿੱਚ ਜਾਂ ਬੋਰਡ 'ਚ ਮਸਲਾ ਹੈ। ਉਹਦੇ ਵਾਸਤੇ ਅਗਰ ਤੁਹਾਡਾ ਸਭ ਤੋਂ ਪਹਿਲੇ ਇੱਥੇ ਫੇਸ ਨਹੀਂ ਆ ਰਿਹਾ ਤਾਂ ਤੁਸੀਂ ਰਿੰਗਰ ਚੇਂਜ ਕਰੋ। ਅਗਰ ਇੱਥੇ ਫੇਸ ਆ ਰਿਹਾ ਫਿਰ ਤੁਸੀਂ ਇਹ ਬੇਸਮੈਂਟ ਆਪਣਾ ਚੈੱਕ ਕਰੋ। ਠੀਕ ਹੈ, ਇਹ ਪੁਆਇੰਟ ਚੈੱਕ ਕਰੋ। ਠੀਕ ਹੈ, ਇੱਥੋਂ ਇਹ ਪੁਆਇੰਟ ਚੈੱਕ ਕਰੋ। ਇਹਦੇ ਵਿੱਚ ਵੀ ਮਸਲਾ ਅਗਰ ਸਮਝ ਨਹੀਂ ਆਉਂਦਾ ਤਾਂ ਫਿਰ ਤੁਸੀਂ ਡਾਇਰੈਕਟ ਆ ਜਾਓ ਆਪਣੇ ਬੋਰਡ 'ਤੇ। ਇੱਕ ਪੁਆਇੰਟ ਜਿਹੜਾ ਉਹ ਗਰਾਊਂਡ ਨਾਲ ਲਾ ਲਓ। ਠੀਕ ਹੈ, ਇੱਕ ਪੁਆਇੰਟ ਐਥਲੜੀ ਸਾਈਡ ਤੋਂ ਨੰਬਰ 3 ਵਾਲਾ ਜਿਹੜਾ ਪੁਆਇੰਟ ਹੈ ਉਹ ਰਿੰਗਰ ਦਾ ਫੇਸ ਹੈ। ਲੈਫਟ ਸਾਈਡ ਤੋਂ ਥੱਲੇ ਡਾਊਨ ਵਾਲੀ ਸਾਈਡ ਤੇ ਨੰਬਰ 3 ਪੁਆਇੰਟ ਜਿਹੜਾ ਹੈ ਉਹ ਰਿੰਗਰ ਫੇਸ ਹੈ। ਇੱਕ ਪੁਆਇੰਟ ਗਰਾਊਂਡ ਨਾਲ, ਇੱਕ ਪੁਆਇੰਟ ਇਹਦੇ ਨਾਲ, ਮਸਲਾ ਹੱਲ ਹੋ ਜਾਏਗਾ। ਥੈਂਕ ਯੂ ਫॉर वाचिंग। हवावे Y6 2018 रिंगर प्रॉब्लम है।